ਤੇ ਹੁਣ ਕਈ ਲੋਕ ਵਿਦੇਸ਼ਾਂ ਤੋਂ ਵਾਪਸ ਇੰਡੀਆ ਆ ਰਹੇ ਆ ਤੇ ਇੰਡੀਆ 'ਚ ਦੁਬਾਰਾ ਸੈਟਲ ਹੋ ਰਹੇ ਕਿ ਬਾਹਰ ਨਹੀਂ ਹੁਣ ਰਹਿਣਾ, ਬਾਹਰਲੇ ਮੁਲਕਾਂ 'ਚ, ਤੇ ਉਹ ਇੱਥੇ ਮਿਹਨਤ ਕਰਕੇ ਇਹਨੂੰ ਮੁੱਖ ਤੌਰ ਤੇ ਮੁੱਖ ਧੰਦੇ ਦੇ ਤੌਰ ਤੇ ਅਪਣਾ ਕੇ ਤੇ ਬੜੇ ਮੁਨਾਫੇ ਕਮਾ ਰਹੇ ਨੇ। ਉਹ ਸਹਾਇਕ ਧੰਦੇ ਵਾਲੀ ਗੱਲ ਛੱਡੋ, ਉਹ ਛੱਡ ਦੋ, ਹੁਣ ਇਹ ਮੁੱਖ ਧੰਦੇ 'ਚ ਆ ਚੁੱਕੇ ਦਾ। ਇਹ ਮੂਹਰਾ ਨਸਲ ਦੀ ਮੱਝ ਹੈ, ਇਹਦੀ ਮਾਂ ਦਾ ਦੁੱਧ 26.5 ਕਿਲੋ ਸੀ। ਨੀਲੀ ਰਵੀ ਦੀ ਹੈ ਸੁਧਰੀ ਹੋਈ ਨਸਲ, 507 ਨੰਬਰ ਦਾ ਝੋਟਾ, ਹਾਂਜੀ ਨੀਲੀ ਰਵੀ ਦਾ ਝੋਟਾ, ਤੇ ਬਹੁਤ ਡਿਮਾਂਡ ਹੈ। ਤੇ ਦੋਗਲੀ ਨਸਲ ਦਾ ਸਾਂਡ ਹੈ, ਇਹਦੇ ਵਿੱਚ ਸਾਹੀਵਾਲ ਦਾ ਵੀ ਗੁਣ ਵੀ ਹੈ ਤੇ HF ਦੇ ਵੀ ਹੈ। ਅੱਛਾ, ਤੇ ਇਹਦੀ ਮਾਂ ਨੇ ਇੱਕ ਸੂਏ 'ਚ 9700 ਲੀਟਰ ਦੁੱਧ ਦਿੱਤਾ। ਧਿਆਨ ਨਾਲ ਦੇਖੋ ਕਿ ਖਾਲੀ ਜਿਹੜੇ ਪੰਜ ਕਲਿਆਣੀ ਗੁਣ ਹੈ ਕਿ ਚਿੱਟੇ ਨਿਸ਼ਾਨ, ਸਿਰਫ ਉਹੀ ਪੰਜ ਕਲਿਆਣੀ ਨਹੀਂ ਹੁੰਦੇ, ਉਹ ਪੰਜ ਕਲਿਆਣੀ ਨਿਸ਼ਾਨ ਕਿਸੇ ਚ ਵੀ ਹੋ ਸਕਦੇ ਆ। ਉਹਨਾਂ ਦਾ ਸੀਮਨ ਯੂਨੀਵਰਸਿਟੀ ਦੇ ਸੀਮਨ ਬੈਂਕ 'ਚ ਅਵੇਲੇਬਲ ਹੈ ਤੇ ਕੋਈ ਵੀ ਕਿਸਾਨ ਵੀਰ ਆ ਕੇ ਆਪਣੀ ਰਿਕੁਆਇਰਮੈਂਟ ਦੇ ਮੁਤਾਬਿਕ ਸਿਲੰਡਰ 'ਚ ਇਹਦੇ ਟੀਕੇ ਲਿਜਾ ਸਕਦਾ। 20 ਰੁਪਏ ਤੋਂ ਲੈ ਕੇ 50 ਰੁਪਏ ਤੱਕ ਰੇਟ ਹੈ ਤੇ ਜਿਹੜੇ ਮੂਹਰਾ ਦੇ ਪਰਖੇ ਹੋਏ ਝੋਟੇ ਉਹਨਾਂ ਦਾ ਰੇਟ 100 ਰੁਪਏ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਡਾਕਟਰ ਸਾਹਿਬ, ਜਿਹੜੇ ਕਿਸਾਨ ਵੀਰਾਂ ਨੂੰ ਦੱਸੋਗੇ, ਜਿਵੇਂ ਇਹ ਦੇਖ ਰਹੇ ਹਾਂ ਅਸੀਂ ਵੱਖ ਵੱਖ ਤਰ੍ਹਾਂ ਦੇ ਨਸਲ ਦੇ ਪਸ਼ੂ ਇੱਥੇ ਮੌਜੂਦ ਨੇ, ਹਾਂਜੀ, ਤੇ ਇਹਨਾਂ ਦਾ ਇੱਥੇ ਪ੍ਰਦਰਸ਼ਿਤ ਕਰਨ ਦਾ ਮਕਸਦ ਕੀ ਹੈ ਤੇ ਇਹਨਾਂ 'ਚ ਖਾਸੀਅਤ ਕੀ ਹੈ? ਪ੍ਰਦਰਸ਼ਿਤ ਕਰਨ ਦਾ ਇਹ ਮਕਸਦ ਹੈ ਇੱਥੇ ਕਿ ਉਹਨਾਂ ਨੂੰ ਨਸਲ ਬਾਰੇ ਪਤਾ ਲੱਗੇ। ਕਈ ਬੇਸਿਕ ਕਿਸਾਨ ਹੈ ਜਿਹੜੇ ਇਸ ਧੰਦੇ ਵਿੱਚ ਨਵੇਂ ਆ, ਉਹ ਹਜੇ ਆ ਕੇ ਪੁੱਛਦੇ ਕਿ ਇਹਦੇ ਗੁਣ ਕੀ ਹੁੰਦੇ ਹਨ, ਇਹ ਨਸਲ ਕਿਸ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਸਾਰਿਆਂ ਨੂੰ ਇਹਨਾਂ ਦੀ ਨਸਲ ਦੀ ਪਹਿਚਾਣ ਕਰਾਉਣਾ, ਦੂਸਰਾ ਜਿਹੜਾ ਫਿਰ ਅੱਗੇ ਜ਼ਿਆਦਾ ਸੂਝਵਾਨ ਕਿਸਾਨ ਜਾਂ ਅਗਾਂਹ ਵਧੂ ਕਿਸਾਨ ਹੁੰਦਾ, ਉਹ ਅੱਗੇ ਸਾਡੇ ਤੋਂ ਪੁੱਛਦਾ ਕਿ ਇਹਦੀਆਂ ਕੀ ਕੁਆਲਿਟੀਜ਼ ਹੈ ਜਾਂ ਕੀ ਗੁਣਵੱਤਾ ਹੈ। ਗੁਣਵੱਤਾ ਅਸੀਂ ਜਾਨਵਰ ਦੀ ਦੇਖਦੇ ਹਾਂ ਕਿ ਉਹਦੀ ਦੁੱਧ ਦੀ ਪੈਦਾ ਕਰਨ ਦੀ ਸਮਰੱਥਾ ਦੇ ਵਿੱਚ, ਜਿਹੜਾ ਝੋਟਾ ਜਾਂ ਸਾਣ ਹੈ ਉਹਦੀਆਂ ਧੀਆਂ ਨੇ ਕਿੰਨਾ ਦੁੱਧ ਪੈਦਾ ਕੀਤਾ, ਜਾਂ ਇਹ ਸਾਣ ਕਿਹੜੀ ਮਾਂ ਤੋਂ ਆਇਆ, ਉਹ ਮਾਂ ਦਾ ਕਿੰਨਾ ਦੁੱਧ ਸੀ, ਕਿੰਨੀ ਉਹਦੀ ਪੀਕ ਯੀਲਡ ਸੀ। ਇਸ ਤਰ੍ਹਾਂ ਕਰਕੇ ਅਲੱਗ ਅਲੱਗ ਸ਼੍ਰੇਣੀ ਦੇ ਅਸੀਂ ਜਾਨਵਰ ਇੱਥੇ ਬੰਨੇ ਆ। ਸਾਡਾ ਇਹੀ ਮਕਸਦ ਹੈ ਕਿ ਜਿਹੜਾ ਕਿਸਾਨ ਜਿਹੜੇ ਜਾਨਵਰ ਦੀ ਕਰ ਰਿਹਾ ਤੇ ਉਹਨੂੰ ਚੰਗੇ ਤਰੀਕੇ ਨਾਲ ਕਰੇ ਤੇ ਉਹਨੂੰ ਹੋਰ ਅੱਗੇ ਲੈ ਕੇ ਜਾਵੇ, ਕਿ ਬਰੀਡਿੰਗ ਵੀ ਵਧੀਆ ਕਰੇ, ਉਹਦੀ ਮੈਨੇਜਮੈਂਟ ਵੀ ਵਧੀਆ ਕਰੇ, ਤਾਂ ਕਿ ਉਹਨੂੰ ਪੈਦਾਵਾਰ ਵਧਾ ਕੇ ਅਲਟੀਮੇਟਲੀ ਜਿਹੜਾ ਉਹ ਤੋਂ ਲਾਹਾ ਲੈਣਾ ਉਹ ਵਧੀਆ ਲੈ ਸਕੇ। ਮੂਹਰਾ ਨਸਲ ਦਾ ਝੋਟਾ ਤੁਸੀਂ ਦੇਖ ਸਕਦੇ ਹੋ, ਇਹਦੀ ਮਾਂ ਦਾ ਦੁੱਧ ਹੈ ਜਿਹੜਾ 4824 ਕਿਲੋ ਹੈ ਇੱਕ ਸੂਏ ਦਾ, 305 ਦਿਨਾਂ ਦਾ। ਅੱਛਾ ਜੀ। ਤੇ ਉਹ ਦੇਖੋ ਤੁਸੀਂ, ਆਮ ਇਹੋ ਜਿਹੇ ਝੋਟੇ ਮਿਲਦੇ ਨਹੀਂ ਹੈਗੇ, ਉਹ ਇਸ ਕਰਕੇ ਦੱਸਿਆ ਗਿਆ ਕਿ ਇੱਥੇ ਝੋਟਾ ਦੇਖੋ, ਉਹਦੇ ਗੁਣ ਦੇਖੋ ਤੇ ਨਾਲ ਹੀ ਉਹਦੀ ਮਾਂ ਦਾ ਦੁੱਧ ਵੀ ਆਉਣਾ। ਅੱਛਾ। ਇਹ ਜਾਨਵਰ ਹੁਣ ਇਸ ਕਰਕੇ ਬੈਠ ਗਏ ਨੇ, ਸਵੇਰੇ 8 ਵਜੇ ਦੇ ਖੜੇ ਆ, ਇਹ ਹੁਣ ਇਸ ਟਾਈਮ ਤੰਗ ਹੈ। ਤੇ ਇਹ ਜਿਹੜੀ ਬ੍ਰੀਡ ਯੂਨੀਵਰਸਿਟੀ ਨੇ ਬਣਾਈ ਹੈ ਕਿ ਪੌਣੇ 29 ਕਿਲੋ ਤੇ ਪਹੁੰਚ ਗਈ ਹੈ। ਇਹਨੂੰ ਨਸਲ ਸੁਧਾਰ ਕਹਿੰਦੇ ਆ ਕਿ ਅਗਲੀ ਪੀੜ੍ਹੀ ਚ ਆਪਾਂ ਦੁੱਧ ਵਧਿਆ, ਘਟਿਆ ਤਾਂ ਨੀ ਹੈਗਾ। ਇਹਦੀ ਮਾਂ ਦਾ 26 ਕਿਲੋ ਸੀ, 26 ਕਿਲੋ 100 ਗ੍ਰਾਮ, ਇਹ ਹੁਣ ਹੋ ਗਿਆ ਪੌਣੇ 29, 28.7 ਕਿਲੋ। ਤੇ ਇਸ ਕਰਕੇ ਇਹ ਚੀਜ਼ ਅਸੀਂ ਦਰਸਾਉਣਾ ਚਾਹੁੰਦੇ ਹਾਂ। ਇਹਨੇ ਹੁਣ ਤੀਸਰੇ ਸੂਏ 'ਚ ਵੀ 4000 ਕ੍ਰੋਸ ਕੀਤਾ, ਚੌਥੇ ਸੂਏ 'ਚ 4815 ਕਿਲੋ ਦਿੱਤਾ। ਕਿਆ ਬਾਤ ਹੈ। ਤੇ ਇਹਦੇ ਵੀ ਝੋਟਾ ਇੱਥੇ ਹੈਗਾ, ਇਹਦੇ ਬੱਚੇ ਹੈਗੇ ਆਪਣੇ ਕੋਲ, ਤੇ ਉਹਨਾਂ ਦਾ ਸੀਮਨ
ਯੂਨੀਵਰਸਿਟੀ ਦਾ ਸੀਮਨ ਬੈਂਕ ਚ ਅਵੇਲੇਬਲ ਹੈ ਤੇ ਕੋਈ ਵੀ ਕਿਸਾਨ ਵੀਰ ਆ ਕੇ ਆਪਣੀ ਰਿਕੁਆਇਰਮੈਂਟ ਦੇ ਮੁਤਾਬਿਕ ਸਿਲੰਡਰ ਚ ਇਹਦੇ ਟੀਕੇ ਲਿਜਾ ਸਕਦਾ ਇਹਦੇ ਬੱਚਿਆਂ ਦੇ ਸਾਹਮਣੇ। ਬਹੁਤ ਵੱਡੀ ਗੱਲ ਹੈ ਔਰ ਸਿਮਨ ਲੈ ਸਕਦਾ ਔਰ ਤੁਹਾਡੇ ਮਤਲਬ ਇਹਦਾ ਕੋਈ ਰੇਟ ਵਗੈਰਾ ਵੀ ਹੁੰਦਾ ਹੈ? ਰੇਟ ਅਲੱਗ ਅਲੱਗ ਰੇਟ ਤੁਹਾਨੂੰ ਉਧਰ ਲਿਸਟ ਹੈਗੀ ਹੈ, ਤੁਹਾਨੂੰ ਲਿਸਟ ਤੁਸੀਂ ਬਹੁਤ ਵਾਜਿਬ ਰਹੂਗਾ। ਹਾਂਜੀ ਹਾਂਜੀ 20 ਰੁਪਏ ਤੋਂ ਲੈ ਕੇ 50 ਰੁਪਏ ਤੱਕ ਰੇਟ ਹੈ ਤੇ ਜਿਹੜੇ ਮੂਰਾ ਦੇ ਪਰਖੇ ਹੋਏ ਝੋਟੇ ਉਹਨਾਂ ਦਾ ਰੇਟ 100 ਰੁਪਏ। ਬਸ ਬਸ ਬੜਾ ਸਸਤਾ ਹੈ। ਹਾਂਜੀ ਇਹ ਨੀਲੀ ਰਵੀ ਦੀ ਹੈ, ਸੁਧਰੀ ਹੋਈ ਨਸਲ, 507 ਨੰਬਰ ਦਾ ਝੋਟਾ। ਨੀਲੀ ਰਾਵੀ ਦਾ ਝੋਟਾ ਤੇ ਬਹੁਤ ਡਿਮਾਂਡ ਹੈ। ਜਿੱਥੇ ਤੁਸੀਂ ਨੀਲੀ ਰਾਵੀ ਦੇ ਕਿਸਾਨ ਦਾ ਕਿਸੇ ਨਾਲ ਵੀ ਗੱਲ ਕਰੋਗੇ ਉਹਨੂੰ 507 ਕਹਿ ਦੋਗੇ, ਕੁਛ ਹੋਰ ਕਹਿਣ ਦੀ ਲੋੜ ਨਹੀਂ ਪਏਗੀ। ਤੇ ਡਿਮਾਂਡ ਇਹਦੇ ਸੀਮਨ ਦੀ ਬਹੁਤ ਜ਼ਿਆਦਾ। ਇਹ ਸੁਧਰੀ ਨਸਲ ਦੀ ਮੱਝ ਹੈ। ਇਹ ਸੁਧਰੀ ਨਸਲ ਦੀ ਮੱਝ ਹੈ। ਸਾਰੇ ਜਿਹੜੇ ਪਾਕਿਸਤਾਨ ਦੇ ਓਰੀਜਨਲ ਨੀਲੀ ਰਾਵੀ ਨਸਲ ਦੇ ਗੁਣ ਸੀ ਨਾ, ਸਾਰੇ ਇਸ ਨਸਲ ਚ ਉਪਲਬਧ ਹੈ। ਇਹਦਾ ਦਿਖਾਉਣ ਦਾ ਮਕਸਦ ਇਹੀ ਸੀ ਕਿ ਧਿਆਨ ਨਾਲ ਦੇਖੋ ਕਿ ਖਾਲੀ ਜਿਹੜੇ ਪੰਜ ਕਲਿਆਣੀ ਗੁਣ ਹੈ ਕਿ ਚਿੱਟੇ ਨਿਸ਼ਾਨ, ਸਿਰਫ ਉਹੀ ਪੰਜ ਕਲਿਆਣੀ ਨਹੀਂ ਹੁੰਦੇ, ਉਹ ਪੰਜ ਕਲਿਆਣੀ ਨਿਸ਼ਾਨ ਕਿਸੇ ਚ ਵੀ ਹੋ ਸਕਦੇ, ਪਰ ਜਿਹੜੇ ਨੀਲੀ ਰਾਵੀ ਅਸਲ ਗੁਣ ਹੈ ਉਹ ਦਿਖਾਉਣ ਦਾ ਸਾਡਾ ਮਕਸਦ ਸੀ ਕਿ ਇਹਦੇ ਧਿਆਨ ਨਾਲ ਇਹਦੇ ਸਰੀਰ ਦੀ ਬਣਤਰ ਦੇਖੋ, ਮੱਥੇ ਦੀ ਚੌੜਾਈ ਦੇਖੋ, ਮੂੰਹ ਦੀ ਲੰਬਾਈ ਦੇਖੋ, ਖੁਰਾਂ ਦੀ ਬਣਤਰ ਦੇਖੋ ਤੇ ਬੋਡੀ ਦਾ ਆਕਾਰ ਦੇਖੋ। ਇਹ ਜਿਹੜਾ ਆਪਾਂ ਖਾਸ ਤੌਰ ਤੇ ਵੈਜ ਸ਼ੇਪਡ ਬੋਡੀ ਕਹਿ ਦਿੰਦੇ ਹਾਂ, ਉਸ ਤਰ੍ਹਾਂ ਦੀ ਬਿਲਕੁਲ ਬੋਡੀ ਹੈ। ਉਹ ਚੀਜ਼ਾਂ ਦੇਖਣੀਆਂ ਜ਼ਰੂਰੀ ਹੁੰਦੀਆਂ, ਉਹ ਨਸਲ ਦੇ ਗੁਣ ਹੁੰਦੇ, ਨਸਲ ਜਿਹੜੀ ਪਛਾਣਨਾ ਇੱਕ ਬਹੁਤ ਵੱਡਾ। ਹਾਂਜੀ ਖਾਲੀ ਪੰਜ ਚਿੱਟੇ ਨਿਸ਼ਾਨ ਦੇਖ ਕੇ ਆਪਾਂ ਕਹਿ ਦਈਏ ਵੀ ਆਹ ਨਸਲ ਹੈ, ਉਹ ਗਲਤ ਹੋ ਜਾਂਦਾ। ਇਹ ਦੋਗਲੀ ਨਸਲ ਦਾ ਸਾਂਡ ਹੈ, ਪਿਓਰ ਐਚ ਐਫ ਨਹੀਂ ਹੈਗਾ ਇਹ, ਇੱਥੇ ਦੋਗਲੀ ਨਸਲ ਦਾ ਸਾਂਡ ਹੈ। ਇਹਦੇ ਵਿੱਚ ਸਾਹੀਵਾਲ ਦਾ ਵੀ ਗੁਣ ਵੀ ਹੈ ਤੇ ਐਚ ਐਫ ਦੇ ਵੀ ਹੈ। ਅੱਛਾ ਜੀ। ਤੇ ਇਹਦੀ ਮਾਂ ਨੇ ਇੱਕ ਸੂਏ ਚ 9700 ਲੀਟਰ ਦੁੱਧ ਦਿੱਤਾ, 10,000 ਦੇ ਕਰੀਬ। ਇਹਦੇ ਸੀਮਨ ਦੀ ਵੀ ਬਹੁਤ ਡਿਮਾਂਡ ਹੈ ਕਿ ਜਿਹਨਾਂ ਕੋਲ ਪ੍ਰਬੰਧ ਲਿਮਿਟਿਡ ਹੈ, ਬਹੁਤ ਵੱਡੇ ਫਾਰਮ ਨਹੀਂ ਹੈਗੇ, ਬਾਹਰਲੇ ਸੀਮਨ ਉਹ ਲਾਉਣਾ ਨਹੀਂ ਚਾਹੁੰਦੇ ਕਿਉਂਕਿ ਉਹਨਾਂ ਦੀ ਸਾਂਭ ਸੰਭਾਲ ਵੱਧ ਜਾਂਦੀ ਹੈ, ਉਹਨਾਂ ਕਰਕੇ ਇਹ ਵੀ ਦੋਗਲੇ ਸਾਂਭ ਦਾ ਸੀਮਨ ਲਾਓ। ਦੋਗਲੇ ਸਾਂਭ ਇਹ ਵੀ ਯੂਨੀਵਰਸਿਟੀ ਵੱਲੋਂ ਪ੍ਰੀ ਡਿਵੈਲਪ? ਹਾਂਜੀ। ਇਹੀ ਸੁਧਰੀ ਨਸਲ ਦੀ ਦੋਗਲੀ ਨਸਲ ਦੀ ਗਾਂ ਤੇ ਹੁਣ ਪ੍ਰਚਲਨ ਵੱਧ ਰਿਹਾ ਜਰਸੀ ਦਾ, ਜਰਸੀ ਦਾ ਜਿਹਨਾਂ ਕੋਲ ਰਿਸੋਰਸਿਸ ਘੱਟ ਨੇ ਕਿਉਂਕਿ ਇਹਦੇ ਸਰੀਰ ਦੀ ਬਣਤਰ ਹੈ ਜਿਹੜੀ ਉਹ ਛੋਟੀ ਹੈ ਐਚ ਐਫ ਦੇ ਮੁਕਾਬਲੇ ਚ, ਤੇ ਇਸ ਕਰਕੇ ਜਿਹੜੀ ਇਹਦੀ ਖੁਰਾਕੀ ਰਿਕੁਆਇਰਮੈਂਟ ਆ ਉਹ ਐਚ ਐਫ ਤੋਂ ਘੱਟ ਹੈ, ਦੁੱਧ ਵੀ ਘੱਟ ਹੈ ਪਰ ਫੈਟ ਜ਼ਿਆਦਾ, ਸਾਹੀਵਾਲ ਤੋਂ ਕਿਤੇ ਜ਼ਿਆਦਾ ਪਰ ਫੈਟ ਜ਼ਿਆਦਾ, ਤੇ ਉਸ ਕਰਕੇ ਦੁੱਧ ਦਾ ਰੇਟ ਵਧੀਆ ਮਿਲ ਜਾਂਦਾ ਤੇ ਦੁੱਧ ਦੀ ਗੁਣਵੱਤਾ। ਜਿਵੇਂ ਕਿ ਪੰਜਾਬੀ ਆਪਾਂ ਪਸੰਦ ਕਰਦੇ ਹਾਂ ਕਿ ਫੈਟ ਹੋਵੇ, ਕਿਉਂਕਿ ਉਹ ਐਚ ਐਫ ਚ 3-3.5 ਰਹਿ ਜਾਣਗੇ, ਇਹਦੇ ਵਿੱਚ 5 ਫੈਟ ਬੜੇ ਰਹਿ ਜਾਂਦੇ, ਦੁੱਧ ਘੱਟ ਹੈ ਤਾਂ ਫੈਟ ਜ਼ਿਆਦਾ ਆ। ਹਾਂਜੀ ਬਿਲਕੁਲ, ਤੇ ਇਸ ਕਰਕੇ ਇਹ ਪ੍ਰਦਰਸ਼ਿਤ ਕੀਤੀ ਗਈ ਹੈ ਕਿਉਂਕਿ ਬਹੁਤ ਸਾਰੇ ਪੁੱਛਦੇ ਆ ਜਰਸੀ ਕਿਹੋ ਜਿਹੀ ਹੁੰਦੀ ਹੈ ਜੀ, ਮੈਂ ਉਹਦੇ ਘਰ ਦੇਖੀ ਸੀ, ਮੈਂ ਦੇਖੀ ਸੀ, ਤੁਸੀਂ ਦੱਸੋ। ਜਦੋਂ ਕਿਸਾਨ ਵੀਰ ਇੱਥੇ ਲਾਈਵ ਦੇਖਦਾ ਉਹ ਨਸਲ ਨੂੰ, ਫਿਰ ਉਹਦੇ ਬਾਰੇ ਜੋ ਸਵਾਲ ਪੁੱਛਦਾ ਫਿਰ ਉਹਦੇ ਲਈ ਅਸੀਂ ਬੈਠੇ ਹਾਂ ਤੇ ਹਰ ਟਾਈਮ ਕਿਸਾਨ ਲਈ ਸੇਵਾ ਕਰਨ ਲਈ ਤਿਆਰ ਹੈ। ਉੱਧਰ ਇਹਨਾਂ ਦੀ ਜਿਹੜੀ ਅਗਲੀ ਨਸਲ ਹੈ ਪਨੀਰੀ ਆਈ ਹੈ, ਨੈਕਸਟ ਜਨਰੇਸ਼ਨ ਹੈ, ਉਹ ਸਾਰੀ ਯੰਗ ਪੀੜ੍ਹੀ ਅਸੀਂ ਉੱਧਰ ਬੰਨੀ ਹੈ। ਇਹ ਜਿਹੜੇ ਹੁਣ ਤੁਹਾਨੂੰ ਉੱਧਰ ਨਸਲਾਂ ਦਿਖਾਈਆਂ ਉਹਨਾਂ ਦੀ ਅਗਲੀ ਪੀੜ੍ਹੀ ਆ ਗਈ ਵੀ ਅਗਲੀ ਪੀੜ੍ਹੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਉਹਨਾਂ ਦੀ ਸਾਂਭ ਸੰਭਾਲ ਇਸ ਤਰ੍ਹਾਂ ਤੇ ਇੰਨੀ ਉਹ ਗਰੋਥ ਲੈ ਜਾਣ। ਇੱਥੇ ਅਸੀਂ ਖੁਰਾਕ ਦੀ ਮੈਨੇਜਮੈਂਟ ਦੀ ਹਰ ਕਿਸਮ ਦੀ ਸਲਾਹ ਦਿੰਦੇ ਹਾਂ ਕਿਸਾਨ ਵੀਰ ਨੂੰ। ਤੇ ਹੁਣ ਆ ਜਿਹੜੀ ਪਹਿਲੀ ਬੈਠੀ ਹੈ ਇਹ ਜਰਸੀ ਨਸਲ ਦੀ ਬੱਚੀ ਹੈ, ਬੱਚੀ ਹੈ। ਹਾਂਜੀ, ਤੇ ਆਹ ਜਿਹੜੀ ਅੱਗੇ ਹੈ ਸਾਹੀਵਾਲ ਦੀ, ਇਹ ਭਰੂਣ ਤਬਾਦਲੇ ਤੋਂ ਪੈਦਾ ਕੀਤੀ ਗਈ ਸਾਹੀਵਾਲ ਨਸਲ ਦੀ ਬੱਚੀ ਹੈ। ਅੱਛਾ, ਸਾਹੀਵਾਲ ਦੀ। ਸਾਹੀਵਾਲ ਦੀ ਹੈ। ਤੇ ਅੱਗੇ ਉਹੀ ਦੋਗਲੀਆਂ ਬੱਚੀਆਂ ਆ ਗਈਆਂ, ਫਿਰ ਉਸ ਤੋਂ ਬਾਅਦ ਨੀਲੀ ਰਾਵੀ ਦੀ ਕੱਟੀ ਆ ਗਈ ਤੇ ਮੂਰਾ ਦੀ ਕੱਟੀਆਂ ਆ ਗਈਆਂ। ਇਹ ਜਿਹੜਾ ਸਾਹੀ ਇਹ ਗੱਲ ਦਾ ਹੈਗਾ ਇਹ
ਤੁਹਾਡੇ ਕੋਲ ਇਹਦੀ ਵੀ ਬਰੀਡ ਮਿਲ ਜਾਂਦੀ ਹੈ? ਇਹਦੀ ਵੀ ਮਿਲ ਜਾਂਦੀ ਹੈ, ਤੁਹਾਡੇ ਕੋਲ ਇਹਦਾ ਸੀਮਨ ਵੀ ਅਵੇਲੇਬਲ ਹੈ, ਸੀਮਨ ਵੀ ਮਿਲ ਜਾਂਦਾ ਹੈ। ਤੇ ਸਾਡੇ ਕੋਲ ਨੀਲੀ ਰਾਵੀ ਗੋਰਾ ਤੇ ਦੋਗਲੇ ਐਚ ਐਫ ਤੇ ਸਾਹੀਵਾਲ, ਇਹਨਾਂ ਦਾ ਉੱਚ ਕੁਆਲਿਟੀ ਦੇ ਚੰਗੇ ਝੋਟਿਆਂ ਦਾ ਸੀਮਨ ਸੀਮਨ ਅਵੇਲੇਬਲ ਹੈ। ਇੱਥੋਂ ਮੇਲ ਲੈ ਜਾ ਸਕਦਾ, ਕੱਟਾ ਬੱਚਾ ਲੈ ਜਾ ਸਕਦਾ ਇੱਥੋਂ, ਹਾਂ ਜਿਹਨਾਂ ਨੇ ਨੈਚੁਰਲ ਸਰਵਿਸ ਕਰਨੀ ਹੈ ਉਹ ਵੀ ਉੱਚ ਕੁਆਲਿਟੀ ਦੇ ਮੇਲਸ ਅਵੇਲੇਬਲ ਹੈ ਇੱਥੇ। ਅੱਛਾ, ਹਾਂਜੀ। ਤੇ ਕਿਸਾਨ ਨੂੰ ਕੀ ਕਰਨਾ ਪਊਗਾ ਉਹਦੇ ਲਈ? ਉਹ ਕਿਸੇ ਵੀ ਕੰਮ ਵਾਲੇ ਦਿਨ ਯੂਨੀਵਰਸਿਟੀ ਆਵੇ, ਜਿਹੜੇ ਸਾਡੇ ਕੋਲ ਸਰਪਲਸ ਐਨੀਮਲ ਹੁੰਦੇ ਆ ਅਸੀਂ ਉਹਨਾਂ ਨੂੰ ਦਿਖਾ ਦਿੰਦੇ ਹਾਂ, ਤੇ ਇੱਕ ਬੁੱਕ ਵੈਲਿਊ ਫਿਕਸ ਹੈ, ਹਰ ਜਾਨਵਰ ਦੀ ਵੈਲਿਊ ਫਿਕਸ ਹੈ, ਉਹ ਜਿੰਨੀ ਕੀਮਤ ਹੋਏਗੀ ਉਹ ਜਮਾ ਕਰਾ ਦੇ ਤੇ ਲੈ ਜੇ। ਬੜਾ ਆਸਾਨ ਜਿਹਾ ਪ੍ਰੋਸੀਜਰ ਹੈ, ਕੋਈ ਔਖਾ ਪ੍ਰੋਸੀਜਰ ਨਹੀਂ, ਕੋਈ ਵੀ ਆ ਕੇ ਲੈ ਕੇ ਜਾ ਸਕਦਾ। ਕੋਈ ਵੀ ਲੈ ਜਾ, ਉਹਦਾ ਕੋਈ ਜਨਰਲ ਕ੍ਰਾਈਟੇਰੀਆ ਹੁੰਦਾ ਹੈ ਵੀ ਕੋਈ ਫਾਰਮ ਭਰਨਾ ਜਾਂ ਕੋਈ ਟੈਸਟ? ਉਹ ਫਾਰਮ ਤਾਂ 2 ਮਿੰਟ ਦਾ ਕੰਮ ਹੈ, 2 ਮਿੰਟ ਦਾ ਕਿਤੋਂ ਨਹੀਂ ਕਰਕੇ ਨਾ, ਉਹਨੇ ਆਪ ਹੀ ਭਰਨਾ ਤੇ ਉਹਨੇ ਆਪਣਾ ਹੀ ਆਧਾਰ ਕਾਰਡ ਦਾ ਪ੍ਰੂਫ ਦੇਣਾ, ਆਪਣੇ ਦੇਣਾ ਹੈ, ਹੋਰ ਕੁਝ ਨਹੀਂ ਹੈਗਾ, ਕਿਤੋਂ ਸਾਈਨ ਨਹੀਂ ਕਰਾ ਕੇ ਲਿਆਣਾ। ਅੱਛਾ, ਠੀਕ ਹੈ ਜੀ। ਤੇ ਜਿਵੇਂ ਇਹ ਤੁਸੀਂ ਦੱਸਿਆ, ਤੇ ਇਹਨਾਂ ਨਸਲਾਂ ਨੂੰ ਘਰੇ ਰੱਖਣ ਤੋਂ ਰੱਖਦੇ ਨਹੀਂ ਆਪਾਂ, ਕਈ ਤਰ੍ਹਾਂ ਦੀਆਂ ਚੁਣੌਤੀਆਂ ਵੀ ਆਉਂਦੀਆਂ ਹੋਣਗੀਆਂ ਜਿਵੇਂ ਬਿਮਾਰੀ ਨਾਲ ਸੰਬੰਧਿਤ ਜਿਹਦੇ ਚ ਨੰਬਰ ਦਿੱਤੇ ਹੋਏ ਆ, ਜੇ ਤਾਂ ਉਹ 9 ਤੋਂ 5 ਦੇ ਵਿੱਚ ਕਾਲ ਕਰਨਗੇ ਤਾਂ ਐਕਸਪਰਟ ਆਪਣੀ ਸਲਾਹ ਸਿੱਧੀ ਦੇ ਦੇਗਾ, ਨਹੀਂ ਤਾਂ ਉਹ ਮੈਸੇਜ ਰਿਕਾਰਡ ਹੋ ਜਾਏਗਾ ਤਾਂ ਅਗਲੇ ਦਿਨ ਉਹਨੂੰ ਕਾਲ ਬੈਕ ਕਰਕੇ ਅਸੀਂ ਜਵਾਬ ਦੇਵਾਂਗੇ। ਕੀ ਬਾਤ ਹੈ, ਬਹੁਤ ਅੱਛਾ ਪ੍ਰੋਸੀਜਰ। ਤੇ ਜਿਹੜਾ ਤੁਸੀਂ ਇਹਨੂੰ ਸਹਾਇਕ ਧੰਦੇ ਦੇ ਤੌਰ ਤੇ ਕਹਿ ਰਹੇ ਸੀ, ਹੁਣ ਕਈ ਲੋਕ ਵਿਦੇਸ਼ਾਂ ਤੋਂ ਵਾਪਸ ਇੰਡੀਆ ਆ ਰਹੇ ਆ ਤੇ ਇੰਡੀਆ ਚ ਦੁਬਾਰਾ ਸੈਟਲ ਹੋ ਰਿਹਾ ਕਿ ਬਾਹਰ ਨਹੀਂ ਹੁਣ ਰਹਿਣਾ, ਬਾਹਰਲੇ ਮੁਲਕਾਂ ਚ, ਤੇ ਉਹ ਇੱਥੇ ਮਿਹਨਤ ਕਰਕੇ ਇਹਨੂੰ ਮੁੱਖ ਤੌਰ ਤੇ ਮੁੱਖ ਧੰਦੇ ਦੇ ਤੌਰ ਤੇ ਅਪਣਾ ਕੇ ਤੇ ਬੜੇ ਮੁਨਾਫੇ ਕਮਾ ਰਹੇ ਆ। ਉਹ ਸਹਾਇਕ ਧੰਦੇ ਵਾਲੀ ਗੱਲ ਛੱਡੋ, ਉਹ ਛੱਡ ਦੋ, ਉਹਨੇ ਮੁੱਖ ਧੰਦੇ ਚ ਆ ਚੁੱਕੇ ਆ। ਤੇ ਇਹਦੇ ਵਿੱਚ ਜਿਹੜੇ ਪ੍ਰੋਡਕਟ ਆ, ਕਈ ਪ੍ਰੋਡਕਟ ਇਹੋ ਜਿਹੇ ਬਣਾਉਣ ਲੱਗ ਗਏ ਆ ਜਿਹੜੇ ਉਹ ਬਾਹਰ ਖਾ ਕੇ ਆਏ ਹੁੰਦੇ ਆ, ਇੱਥੇ ਨਹੀਂ ਮਿਲਦੇ ਹੈਗੇ। ਜਿਵੇਂ ਕਿ ਸੌਫਟ ਚੀਜ਼ ਕਹਿ ਲਈਏ ਆਪਾਂ, ਸਾਡੇ ਲਈ ਚੀਜ਼ ਪਨੀਰ, ਪਨੀਰ ਨਹੀਂ ਹੈਗਾ, ਚੀਜ਼ ਇੱਕ ਅਲੱਗ ਤਰ੍ਹਾਂ ਦਾ। ਬਾਹਰਲੇ ਮੁਲਕਾਂ ਚ 300-400 ਤਰ੍ਹਾਂ ਦਾ ਚੀਜ਼ ਹੈ, ਪਰ ਉਹ ਇੱਥੇ ਵੀ ਹੁਣ 4-5 ਤਰ੍ਹਾਂ ਦਾ ਬਣਨ ਲੱਗ ਗਿਆ, ਤੇ ਉਹਨਾਂ ਦੀ ਸ਼ਹਿਰਾਂ ਦੇ ਵਿੱਚ ਚੰਗੀ ਖਪਤ ਹੈ, ਸ਼ਹਿਰ ਦੇ ਚੰਗੇ ਮਾਲ ਦੇ ਵਿੱਚ ਉਹ ਚੀਜ਼ਾਂ ਵਿਕਦੀਆਂ। ਕੀ ਬਾਤ ਹੈ, ਇਸ ਹਿਸਾਬ ਦੇ ਨਾਲ ਤਾਂ ਇਹਦੇ ਚ ਮਤਲਬ ਕਾਫੀ ਉਹ ਨੇ, ਮੌਕੇ ਨੇ ਅੱਗੇ ਵਧਣ ਦੇ, ਮੌਕੇ ਆ, ਬਹੁਤ ਵਧੀਆ ਮੌਕੇ ਆ, ਤੇ ਇਹਦੀ ਡਿਮਾਂਡ ਦੁੱਧ ਦੀ ਕਦੀ ਖਤਮ ਨਹੀਂ ਹੋਣੀ, ਦੁੱਧ ਦੁੱਧ ਦੇ ਪ੍ਰੋਡਕਟ ਦੀ ਕਦੀ ਖਤਮ ਨਹੀਂ ਹੋਣੀ ਡਿਮਾਂਡ, ਤੇ ਉਸੇ ਕਰਕੇ ਇਹਦੇ ਵਿੱਚ ਸਕੋਪ ਵੀ ਉਨਾ ਹੀ ਜ਼ਿਆਦਾ। ਪ੍ਰੋਡਕਟ ਨਾਲ ਰਿਲੇਟਡ ਉਹਦੇ ਵੀ ਟ੍ਰੇਨਿੰਗ ਵਗੈਰਾ ਲੱਗਦੀ ਰਹਿੰਦੀ, ਉਹਦੀ ਟ੍ਰੇਨਿੰਗ ਸਾਡੇ ਕੋਲ ਫੁੱਲ ਫਲੈਜਡ ਡੇਅਰੀ ਸਾਇੰਸ ਕਾਲਜ ਹੈ ਇੱਥੇ, ਜਿੱਥੇ ਬੱਚਿਆਂ ਨੂੰ ਗ੍ਰੈਜੂਏਸ਼ਨ ਦੀ ਡਿਗਰੀ, ਪੋਸਟ ਗ੍ਰੈਜੂਏਸ਼ਨ ਪੜ੍ਹਦੇ ਵੀ ਹੈ, ਉਸ ਤੋਂ ਇਲਾਵਾ ਕਿਸਾਨਾਂ ਲਈ ਜਾਂ ਕੋਈ ਵੀ ਜਿਹੜਾ ਧੰਦਾ ਖੋਲਣਾ ਚਾਹੁੰਦਾ ਉਹਦੇ ਲਈ ਟ੍ਰੇਨਿੰਗ ਦੀ ਪੂਰੀ ਫੈਸਿਲਿਟੀ ਹੈ। ਕੋਈ ਪਰਟੀਕੂਲਰ ਇੱਕ ਚੀਜ਼ ਤੇ ਟ੍ਰੇਨਿੰਗ ਕਰਨੀ ਹੈ ਉੱਤੇ ਵੀ, ਨਹੀਂ ਤਾਂ ਅਸੀਂ ਜਿਹੜੀ ਨੈਚੁਰਲ ਸਾਡਾ ਕੋਰਸ ਬਣਿਆ ਹੋਇਆ ਉਹ ਅਸੀਂ ਕਰਾਂਦੀ ਕਰਾਂਦੇ। ਗੁਰੂ ਅੰਗਦ ਦੇਵ ਵੈਟਰਨਰੀ ਐਂਡ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਤੋਂ ਵੀਡੀਓ ਜਰਨਲਿਸਟ ਹਰਵਿੰਦਰ ਸਿੰਘ ਦੇ ਨਾਲ ਪੱਤਰਕਾਰ ਸੁਖਵਿੰਦਰ ਸਿੰਘ ਦੀ ਖਾਸ ਰਿਪੋਰਟ।